हाँ जी भीर जी, सारे सत श्री अकाल जी। लो जी भीर जी, अज फिर घर आप पट्टे पिंड पहुँचे हुए जी, इन्हें बाई स्वर्ण सिंह उन्होंने कोल जी। अगे बहुत सारी वीडियो बनाई जी बाई उन्होंने, अज इन्हें को फिर कुछ एनिमल सेल है जी। हूँ बाई ने गलबात करें की प्राइज से की मिलक रिकॉर्डा, उस तो पहले रिक्वेस्ट करेंगे जी कि जेडे भीर अपनी पहली वीडियो वेख रहे रिक्वेस्ट है कि भाई चैनल उन्होंने सबसक्राइब कर जी, तो घंटे बटन जरूर दबाने ताकि नवी वीडियो आ सके। भी जी एक होर रिक्वेस्ट है, जो भी कोई वीर आए पूरी तसली करे, चवाई करे, एक टाइम पास करे जी आपकी, ठीक है जी। हूँ बाई जी। हाँ जी बाई जी, सत श्रीकाल जी। संदीप जी सत श्रीकाल जी, आया सब तो पहला जी, होर सुनाओ की हाल चाल? बस ठीक है भाई जी, तुम सुनाओ जी? होर मेरे भी सारे देश विदेश मेरे च रहेंगे वीर, मेरे भैन सारे प्यार भरी सत श्रीकाल जी। बेनती मेरी ओही होंदी आ संदीप जी, हर बेनती विच मैं करदा ही रहना वा। हाँ जी जी, जो मैनू परमात्मा ने बुद्धि बख्शी आ, सही गल, मैं एहो ही कहिंदा रहांगा। ठीक है जी। भी वीर जी, कुछ परसेंट मैनू हंगारा चंगा मिलन लगे, लोग आउण लग पे मेरे कोल आउण लग, ठीक है। ते कजे कोई विच इदां दे वी अजे वी जिद करदे आ, जिद कर, ठीक है जी, ते ऑनलाइन भेजो। हाँ जी हाँ जी हाँ जी, ऑनलाइन भी जी ओही ते मतलब मंगाया करो। हाँ जी, ਜਿਹੜਾ ਆਦਮੀ ਬਿਲਕੁਲ ਨਹੀਂ ਆ ਸਕਦਾ, ਸਹੀ ਗੱਲ, ਜੇ ਕੋਈ ਮੇਰੀ ਭੈਣ ਨਹੀਂ ਆ ਸਕਦੀ, ਹਾਂਜੀ ਹਾਂਜੀ, ਉਹਨੂੰ ਤਾਂ ਹੀ ਗਾਰੰਟੀ ਵੀ ਦੇਵਾਂਗੇ। ਠੀਕ ਹੈ, ਤੇ ਜਿਹੜਾ ਮੇਰਾ ਵੀਰ ਘਰ ਬੈਠਾ ਹੀ ਏਸੀ ਵਿੱਚ ਕਹੀ ਜਾਂਦਾ ਵੀ ਉਹਦੇ ਵਾਸਤੇ ਬਹੁਤ ਗਲਤ ਵਾ, ਵੀਰ ਜੀ ਪੈਸਾ ਤੇਰਾ ਵੀ ਬੜਾ ਕੀਮਤੀ ਆ, ਭਾਵੇਂ ਤੂੰ ਏਸੀ 'ਚ ਬੈਠਾ, ਸਹੀ ਸਹੀ ਗੱਲ ਹੈ ਜੀ, ਭਾਵੇਂ ਅਮੀਰ ਤੇ ਭਾਵੇਂ ਗਰੀਬ, ਪੈਸਾ ਸਾਰਿਆਂ ਵਾਸਤੇ ਬਹੁਤ ਔਖਾ ਔਖਾ ਹੈ ਭਾਈ ਜੀ। ਇਹ ਅਮੀਰ ਬਣਿਆ ਨਾ ਉਹਨੇ ਵੀ ਮਿਹਨਤ ਕਰਕੇ ਹੀ ਬਣਿਆ, ਬਿਲਕੁਲ ਜੀ, ਠੀਕ ਆ ਨਾ, ਤੇ ਹੁਣ ਮਿਹਨਤ ਕਰਕੇ ਮੇਰਾ ਵੀਰ ਘਰ ਨਾ ਬਹਿ, ਜਿਹੜੀ ਵੀ ਚੀਜ਼ ਲੈਣੀ ਆ ਆਪ, ਸਹੀ ਗੱਲ, आप वेख के लै, यही मेरी तुहानूं बेनती आ, यही मैं करदा रहांगा। हाँ, मेरे घर तुहानूं आउंदिया चाह पानी रोटी हर चीज मिलेगी, ठीक है जी, वखरा कमरा भी रहण नूं संदीप जी मिलेगा, तुहानूं ते पता जी, पता, ठीक है ना, बिल्कुल। शाम नूं आया करो 5:30-5:30 बजे, शाम दी चवाई कीती नाले सवेर दी करके मैं लै गई, बिल्कुल जी, बिल्कुल सही गल है जी, ठीक है ना, जिन्ने सारा काम करदे आ रहा करो, शाम दे टाइम आया करो, आया करो, सही, ठीक है ना, तुहाडे वास्ते मौसम भी चंगा, सारा कुछ वधिया, फुलका पानी छको, नाले थोड़ी बहुती सानूं भी सेवा करन दा मौका पानी, सही गल है जी, ठीक है ना, यही मेरी, ठीक है जी। ते भाई अपने पिछे आज तक सारियां मज्जां सेल हो जांदियां गुरु महाराज दी बख्श, मेरे जिन्ने मेरे वीर आ जिहड़ी वीडियो ही इन्नी वेखदे आ, हां जी, वीडियो बहुत चलदी तुहाडी जी, इन्नी वीडियो वेखदे आ ना, हां जी, मेरा वीर बहुत सत्कार करदा, बिल्कुल बहुत बहुत, मेरे बहुत फोन आंदे जी, सारियां वीरां दा गिणी आ जिहड़ा मेरे वीर इन्ना सत्कार करदे आ, ਇੱਕ ਨਮਾਣਾ ਜਾਂ ਪਿੰਡ ਦਾ ਆਦਮੀ ਆ ਕਿਹੜਾ ਕੋਈ ਵੱਡਾ ਆਦਮੀ ਨਹੀਂ, ਨਹੀਂ ਫਿਰ ਵੀ ਬਾਜੀ ਬਹੁਤ ਵਧੀਆ ਗੱਲਾਂ ਕਰਦੇ ਤੁਸੀਂ ਜੀ, ਤੇ ਸੁਲਝੀਆਂ ਗੱਲਾਂ ਕਰਦੇ ਜੀ, ਠੀਕ ਨੇ ਜੀ, ਇਹ ਆ ਸਾਰਿਆਂ ਨੂੰ ਮੱਤ ਦਿੰਦਾ ਰਹਿਣਾ, ਪਿੱਛੇ ਹੋ ਕੇ ਮਾਪਿਓ ਦੀ ਸੇਵਾ ਕਰਿਆ ਕਰੋ, ਇਹੋ ਕੋਈ ਨਾਲ ਜਾਣਾ ਹੋਰ ਕੁਛ ਨਹੀਂ ਹੋ ਜਾਣਾ ਤੁਹਾਡੇ, ਬਿਲਕੁਲ ਸਹੀ ਸਹੀ, ਇਹੋ ਹੀ ਤੁਹਾਡਾ ਗੁਰਦੁਆਰਾ, ਇਹੀ ਤੁਹਾਡਾ ਮੰਦਿਰ ਤੇ ਇਹੀ ਤੁਹਾਡੀ ਮਸਜਿਦ, ਸਹੀ ਗੱਲ ਹੈ ਜੀ, ਇਹਨੂੰ ਪਾ ਲਿਆ ਤੇ ਸਭ ਕੁਝ ਪਾ ਲਿਆ, ਸਹੀ ਗੱਲ ਹੈ, ਬਸ ਇਹਨਾਂ ਚੀਜ਼ਾਂ ਨੂੰ ਖਿਆਲ ਰੱਖਿਆ ਕਰੋ, ਜਦੋਂ ਮਾਪਿਓ ਚਲੇ ਜਾਂਦੇ ਫਿਰ ਆਵਾਜ਼ ਨਹੀਂ ਦਿੰਦੇ, ਪਹਿਲਾਂ ਤੁਹਾਨੂੰ ਜੋ ਆਵਾਜ਼ ਮਾਰਦੇ ਨਾ ਤੁਸੀਂ ਅਣਗੋਲਿਆ ਕਰਦੇ ਨੇ, ਸਾਨੂੰ ਕੋਈ ਕੰਮ ਨਾ ਦੱਸਦੇ, ਸਹੀ ਗੱਲ, ਬਾਅਦ 'ਚ ਜਦੋਂ ਸੇਵਿਆਂ 'ਚ ਪੈਂਦੇ ਆ ਨਾ, ਇਹ ਪਤਾ ਕੀ ਕਹਿ ਦਿੰਦੇ ਆ, ਪਾਪਾ ਬੀਬੀ ਇੱਕ ਵਾਰ ਆਵਾਜ਼ ਦੇ, ਫਿਰ ਉਹਨਾਂ ਆਵਾਜ਼ ਕਿੱਥੋਂ ਦੇਣੀ, ਨਹੀਂ ਮਿਲਦੀ ਜਿਹਦੇ ਤੋਂ ਤੁਸੀਂ ਆਵਾਜ਼ ਦਿੰਦੇ, ਸਹੀ ਸਹੀ ਗੱਲ, ਇਸ ਕਰਕੇ ਆਵਾਜ਼ ਦੇਣ ਦਾ ਜਦੋਂ ਮੌਕਾ ਆ ਨਾ, ਉਦੋਂ ਉਹਨਾਂ ਦੀ ਸੁਣਿਆ ਕਰੋ, ਸਹੀ ਗੱਲ ਹੈ, ਠੀਕ ਆ ਨਾ, ਤੇ ਤੁਸੀਂ ਘਿਓ ਘਿਆ ਨਾਲ ਲੈ ਕੇ ਜਾਣ ਦੀ ਫੇਰ ਕੋਈ ਜ਼ਰੂਰਤ ਨਹੀਂ ਪੈਂਦੀ, ਨਹੀਂ ਸਹੀ ਗੱਲ, ਤੁਸੀਂ ਮਾਪਿਓ ਦਾ ਸਤਿਕਾਰ, ਇਹ ਤਾਂ ਹੈਗਾ ਭਾਈ ਜੀ, ਬਿਲਕੁਲ, ਠੀਕ ਆ ਨਾ, ਬਹੁਤੀ ਦੁਨੀਆ ਨੂੰ ਸੱਦਣ ਦੀ ਵੀ ਲੋੜ ਨਹੀਂ ਖਾਨਪੁਰ ਸਾਹਿਬ ਤੇ, ਪੰਜ ਬੰਦੇ ਘਰ ਦੇ ਲੈ ਕੇ ਭੋਗ ਪਾ ਦਿਆ ਕਰੋ, ਪਰ ਸਤਿਕਾਰ ਕਰਿਆ ਕਰੋ, ਖਰਚਾ ਬਾਅਦ ਚ ਕਰਨ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ, ਬਿਲਕੁਲ ਸਹੀ, ਪਹਿਲਾਂ ਹੀ ਕਰ ਲਿਆ ਕਰੋ ਜੋ ਵੀ ਹੈਗਾ, ਬਿਲਕੁਲ ਜੀ, ਹਾਂਜੀ ਇਹੀ ਬੇਨਤੀ ਕਰਾਂਗਾ, ਜੇ ਕੋਈ ਮੇਰੇ ਕੋਲ ਗਲਤ ਕਿਹਾ ਹੋਇਆ ਹੋਵੇ ਤੇ ਮੇਰਾ ਵੀਰ ਕੋਈ ਵੀ ਮਾਫ ਕਰਿਆ ਕਰੋ, ਮਾਫ ਕਰੋ, ਸਾਰੇ ਮੇਰੇ ਵਰਗੇ ਹੀ ਜਾਂਦੇ, ਬਿਲਕੁਲ ਜੀ, ਇੱਕ ਮਿੰਟ, ਬਹੁਤ ਵਧੀਆ ਗੱਲਾਂ ਜੀ, ਇਹਦਾ ਬਹਿ ਬਹੁਤ ਸੋਹਣੀਆਂ ਗੱਲਾਂ ਕਰਦੇ ਜੀ, ਇਹਦੀ ਗੱਲ ਕੀ, ਚਲੋ ਮੱਝਾਂ ਬਾਈ ਇਹ ਤੇ ਚੱਲਦਾ ਹੀ ਰਹਿਣਾ, ਇਹਦੇ ਚੱਲਦੇ ਰਹਿਣਾ, ਇਹ ਕਾਰੋਬਾਰ ਆ ਜਿੰਨਾ ਚਿਰ ਮੇਰੇ ਵੀਰ ਹੰਗਾਰਾ ਚੰਗਾ ਦੇਈ ਜਾਂਦੇ ਆ ਉਹਨਾਂ ਚਿਰ ਕਰੀ ਜਾਣਾ ਵਾ, ਨਹੀਂ ਤੇ ਪਰਮਾਤਮਾ ਨੇ ਆ ਰੋਟੀ ਬਖਸ਼ੀ ਆ ਇਹ ਕਰੀ ਜਾਣੇ ਖੇਤੀ ਬਾੜੀ, ਸਹੀ ਗੱਲ ਹੈ ਜੀ, ਬਸ ਇੰਨਾ ਹੀ ਆ, ਜਿੰਨਾ ਚਿਰ ਮੇਰੇ ਵੀਰਾਂ ਦਾ ਹੰਗਾਰਾ ਵਾ ਉਹਨਾਂ ਚਿਰ ਹੀ ਕਰ ਚੱਲੇ ਜਾਂਦੇ, ਜਦੋਂ ਕਹਿਆ ਤਾਂ ਬੰਦ ਕਰਦੇ, ਠੀਕ ਨਹੀਂ ਗੱਲ ਆ ਉਦੋਂ ਹੀ ਬੰਦ ਕਰਦੇ, ਇਹ ਠੀਕ ਹੈ ਜੀ, ਇਹੀ ਬਹੁਤ ਸੋਹਣੀ ਗੱਲ ਹੈ ਜੀ, ਸੰਦੀਪ ਜੀ ਇੰਨੀ ਮਿਲ ਜੀ, ਚਲੋ ਸ਼ੁਰੂ ਕਰਦੇ ਫਿਰ ਜੀ, ਇਹਨੇ ਪਰ ਦੱਸੋ ਭਾਈ ਜੀ, ਇਹ ਸੰਦੀਪ ਜੀ ਦੂਜਾ ਤੁਹਾਨੂੰ ਮੈਂ ਵਾਂ, ਹਾਂਜੀ, ਤੇ 10 ਲੀਟਰ ਮੈਂ ਕੋ ਦੁੱਧ ਪਿਆਰ ਹੈ 10 ਲੀਟਰ, ਠੀਕ, 13 14 ਲੀਟਰ ਮੈਂ ਨੇ ਦੁੱਧ ਦੇਣਾ, 13 ਜੀ, ਠੀਕ ਹੈ ਜੀ, ਬਸ ਇੰਨਾ ਹੀ ਮੈਂ, ਠੀਕ, ਖੋਲੋ ਭਾਈ ਜੀ ਫਿਰ ਜੀ, ਤੇ ਕਿੰਨੇ ਟਾਈਮ ਹੋਇਆ ਜੀ ਸਵੀਨੂ ਜੀ, ਇਹਨੂੰ ਤੁਸੀਂ 15 16 17 ਦਿਨ ਹੋ ਗਏ ਹੋਣਗੇ, ਮੈਂ ਹਾਂ ਜੀ, ਲੈਵਾ ਦੇ ਕੋ ਦੇਣ ਹੈਗਾ ਹੋਇਆ ਜੀ, ਸਾਰੇ ਬਹੁਤ ਸੋਹਣੇ ਮਈਆਂ ਜੀ, ਅੱਜ ਕੇ ਥਾਲੇ ਨੇ ਬਹੁਤ ਸੋਹਣੇ, ਹਾਂਜੀ ਹਾਂ, ਇੱਕ ਤੋਂ ਇੱਕ ਮਈ ਆ, ਆ ਦੇਖੋ ਜੀ ਥਾਲੇ ਵਾ, ਦੇਖੋ ਬਹੁਤ ਸਪੈਸ਼ਲ ਥਾਲ ਲੱਗੇ ਆ ਸਾਰੀਆਂ, ਹਾਂਜੀ बहुत हाइट है, थान का गैप देखो जी,
ਆ ਦੇਖੋ ਬਸ ਲਿਆਓ ਭਾਜੀ ਲਿਆਓ ਤੇ ਭਾਜੀ ਫਿਰ ਇਹਦੀ ਕੀਮਤ ਜੀ ਇਹਦੀ 94,000 ਕੀਮਤ ਆ ਜੀ 94,000 ਰੁਪਇਆ ਠੀਕ ਹੈ ਜੀ ਠੀਕ ਹੈ ਬਿਲਕੁਲ ਮਾਨ ਤਾਂ ਬਸ 200 ਹੀ ਹੋਣਾ ਜੀ 200 ਰੁਪਇਆ ਸਭ ਨੂੰ ਪਤਾ ਵਾ ਉਹ ਸਾਰੇ ਮੇਰੇ ਵੀਰ ਜਾਣਦੇ ਆ ਕਿ 200 ਰੁਪਇਆ ਹੀ ਹੋਣਾ ਹੈਗਾ ਵਾ ਬਿਲਕੁਲ ਹੁਣ ਜਿਹੜਾ ਵੀਰ ਕਹਿੰਦੇ ਨਹੀਂ ਜ਼ਿਆਦਾ ਕੋਈ ਵੀ ਹਾਂ ਜੀ ਸਾਰਿਆਂ ਨੂੰ ਪਤਾ ਲੱਗ ਗਿਆ ਜੀ ਇਹਨੇ ਵੀ ਮੈਂ ਦੂਜਾ ਸੁਗਾ ਸੰਦੀਪ ਜੀ ਹਾਂ ਜੀ ਤੇ ਅਜੇ ਹੁਣੇ ਗੇਰਗਾਰ ਕਰਦੀ ਆ ਅੱਛਾ ਜੀ ਤੇ ਬਿਲਕੁਲ ਸਾਫ ਆ ਚਵਾਈ ਚਵਾਈ ਵਧੀਆ ਨਿਕਲੀ ਆ ਠੀਕ ਹੈ ਤੇ ਚੰਗੀ 17 18 ਲੀਟਰ ਦੀ ਮਾਲਕ ਵਾ ਹਾਂ ਜੀ ਇਹ ਤਾਂ ਗਰਮੀ ਕਰਕੇ ਸ਼ਾਮੇ ਲੀਟਰ 2 ਲੀਟਰ ਕੋਲ ਘੱਟ ਕਰਦੇ ਨਹੀਂ ਤਾਂ ਉਦਾਂ 17 18 ਲੀਟਰ ਹੀ ਕੱਢਦੀ ਹੈ ਮਾਲਕਾਂ ਦੇ 18 19 ਦੱਸਿਆ ਸੀ ਬਿਲ ਦੇਵਾ ਦੇਖੋ ਜਿਹਨੇ ਮੈਂ ਦੇਵਾ ਦੇ ਇੰਨਾ ਸਪੈਸ਼ਲ ਇੰਨਾ ਕਿ ਸੋਹਣਾ ਲੇਵਾ ਜੀ ਬਹੁਤ ਜ਼ਿਆਦਾ ਸੋਹਣਾ ਲੇਵਾ ਹਾਂ ਜੀ ਆ ਦੇਖੋ ਜੀ ਸਿੰਧ ਵੀ ਲੇਵਾ ਵੀ ਸਾਰੀ ਮੈਂ ਬੜੀ ਬਰੀਕ ਆ ਆ ਦੇਖੋ ਬਸ 3-4 ਘੰਟੇ ਹੁਣੇ ਜੇਰ ਕੀਤੀ ਹੈ ਵੀ ਮੈਂ ਅੱਜ ਕੋੜਾ ਉਦਾਂ ਹੀ ਆ ਹਾਂ ਜੀ ਆ ਦੇਖੋ ਵੇਖੋ ਲਿਆਓ ਜੀ ਭਾਜੀ ਕੋਈ ਥਾਂ ਦੇਖੋ ਥਾਂ ਦੀ ਕੁਆਲਿਟੀ ਦੇਖੋ ਬਹੁਤ ਸੋਹਣਾ ਥਾਂ ਲੱਗਿਆ ਜੀ ਆ ਦੇਖੋ ਕਿੱਦਾਂ ਥਾਂ ਲੱਗਦਾ ਸਪੈਸ਼ਲ ਅਗਲਾ ਵੀ ਥਾਂ ਹੋ ਗਿਆ ਠੀਕ ਹੈ ਤੇ ਭਾਜੀ ਫਿਰ ਇਹਦੀ ਕੀਮਤ ਜੀ 1,02,000 ਰੁਪਏ 1,02,000 ਰੁਪਏ ਦੇਖੋ ਜੀ ਰੇਟ ਵੀ ਬਿਲਕੁਲ ਸਹੀ ਹੈ ਜੀ 1,02,000 ਰੁਪਇਆ ਠੀਕ ਹੈ ਜੀ ਬਾਕੀ ਜਿਹੜੇ ਸਨ ਮੈਂ ਇਹਦਾ ਥਾਂ ਲਿਆ ਜੀ ਬਹੁਤ ਸੋਹਣੀ ਮਾਝਾ ਤੇ ਬਿਲਕੁਲ ਜਾਇਜ਼ ਰੇਟ ਕੀਤਾ ਭਾਜੀ ਉਹਨੇ ਕੋਈ ਬੜਾ ਰੇਟ ਨਹੀਂ ਕਰਦੇ ਠੀਕ ਹੈ ਜੀ ਇੱਧਰ ਆ ਜਾਓ ਭਾਜੀ ਇਹ ਸੰਦੀਪ ਜੀ ਦੂਜਾ ਸੁਗਾ ਮੈਂ ਦੱਸ ਕੇ ਲੈਣ ਲੈਂਦੀ ਹੈ ਜੀ ਠੀਕ ਹੈ ਜੀ ਤੇ ਛਿੱਗੀ ਮੂੰਹ 6 ਦੰਦ ਹੈ 6 ਦੰਦ ਵਾ ਮੂੰਹ ਠੀਕ ਹੈ ਜੀ ਇਹਨੂੰ ਆਂਦੇ ਬੰਦੇ ਦੇ ਸ਼ੇਰ ਬਰਾਬਰ ਤਾਂ ਵੇਖੋ ਮੈਂ ਵੀ ਪੇਟ ਲੈ ਹਾਂ ਦੇਖੋ ਜਿੱਦਾਂ ਮਰਜੀ ਮੈਂ ਇਹਨੂੰ ਆ ਦੇਖੋ ਜੀ ਜੋ ਤੁਹਾਡਾ ਦਿਲ ਕਰਦਾ ਜਿੱਦਾਂ ਮਰਜੀ ਮੈਂ ਇਹਨੂੰ ਹੱਥ ਫੇਰੋ ਜੋ ਮਰਜੀ ਕਰੋ ਮੈਂ ਨਹੀਂ ਕੋਈ ਸ਼ੱਕ ਹੂੰ ਅਰੇ ਵੇ ਬਹੁਤ ਵੱਡੀ ਵੀ ਨਾ ਮਹੀ ਪਾਲੀ ਹੈ ਨਾ ਮਾਲਕ ਨੇ ਹਾਂ ਜੀ ਉਹਨੇ ਜਿੰਨੇ ਪੈਸੇ ਮੇਰੇ ਕੋਲ ਮੰਗੇ 1,000 ਰੁਪਏ ਉਹਨੂੰ ਮੈਂ ਨਾਮ ਦੇ ਕੇ ਆਇਆ ਸੀ ਠੀਕ ਹੈ ਜੀ ਮੈਂ ਪਾਲਦਾ ਠੀਕ ਹੈ ਜੀ ਵੀ ਏਡੀ ਮੈਂ ਪਾਲਤੀ ਇੰਨੀ ਸਰੀਫ ਮੈਂ ਹਾਂ ਹਾਈਟ ਬਹੁਤ ਹੈ ਜੀ ਲੰਬਾਈ ਬਹੁਤ ਮੈਂ ਜੀ ਆ ਦੇਖੋ ਜੀ ਬਹੁਤ ਲੰਬਾਈ ਚੜਾਈ ਮੈਂ ਬਸ ਆ ਜਾਓ ਭਾਈ ਭਾਜੀ ਫਿਰ ਇਹਦੀ ਕੀਮਤ ਜੀ ਸੰਦੀਪ ਜੀ ਮੈਂ ਕੀਮਤ ਤਾਂ ਨਹੀਂ ਦੱਸਣੀ ਚਾਹੁੰਦਾ ਹਾਂਜੀ ਅਜੇ ਮਹੀਨੇ 8 ਦਿਨ ਲੱਗ ਜੇ ਤਿਆਰ ਕਰਕੇ ਮੈਂ ਇਹਨਾਂ ਵੇਚਣੀ ਸੀ ਠੀਕ ਹੈ ਜੀ ਪਰ ਜੇ ਮੈਂ ਕੀਮਤ ਨਾ ਦੱਸੀ ਹਾਂਜੀ ਫਿਰ ਤੈਨੂੰ ਲੋਕ ਕੁਝ ਕਹਿਣ ਹਾਂ ਬਿਲਕੁਲ ਸਹੀ ਹੈ ਤੈਨੂੰ ਕਿਹਾ ਗਿਆ ਤੇ ਮੈਨੂੰ ਕਿਹਾ ਗਿਆ ਹਾਂ ਇਹ ਤਾਂ ਹੈ ਇਸ ਕਰਕੇ ਕੀਮਤ ਜ਼ਰੂਰ ਦੱਸੂਗਾ ਹਾਂਜੀ ਤੇ ਜੇ ਮੈਂ 8 ਦਿਨ ਨਾ ਵੇਚੀ ਤਾਂ ਫਿਰ ਰੇਟ ਦੁਬਾਰਾ ਕਰੂੰਗਾ ਹਾਂ ਸਹੀ ਗੱਲ ਹੈ ਜੀ ਬਿਲਕੁਲ ਜਦੋਂ ਵੀਡੀਓ ਕਰੂੰਗਾ ਹਾਂਜੀ ਹਾਂਜੀ ਮੇਰਾ ਖਰਚਾ ਆਉਣਾ ਨਾ ਹਾਂਜੀ 8 ਦਿਨਾਂ ਦਾ ਖਰਚਾ ਪਾ ਕੇ ਨਾ ਫਿਰ ਦੁਬਾਰਾ ਰੇਟ ਕਰੂੰਗਾ ਬਿਲਕੁਲ ਜੀ ਐਵੇਂ 1,28,000 ਰੁਪਏ 1,28,000 ਹਾਂਜੀ ਠੀਕ ਹੈ ਜੇ ਹੁਣ 2-4 ਦਿਨ ਚ ਮੈਂ ਵੇਚਦੀ ਆ ਤੇ 1,28 ਨਾ ਵੇਚੂੰਗਾ ਕੋਈ ਮੇਰਾ ਵੀਰ ਗੁੱਸਾ ਨਾ ਕਰੇ ਨਹੀਂ ਸਹੀ ਗੱਲ ਹੈ ਜੀ ਸਾਹਮ ਆਊਗੀ 8 ਦਿਨਾਂ ਬਾਅਦ ਫਿਰ ਨਵਾਂ ਰੇਟ ਨਵਾਂ ਰੇਟ ਬਿਲਕੁਲ ਜੀ ਤਾਂ ਥਾਂ ਲੈਵਾ ਫਿਰ ਦੇਖੋ ਜੀ ਸਪੈਸ਼ਲ ਮੈਂ ਅੱਜ ਤਾਂ ਦੇਖੋ ਜੀ ਪੂਰਾ ਤਿਆਰ ਹੋਣਾ 10 ਦਿਨ ਲੈ ਜਾਣੀ ਕਰੋੜੇ ਜੀ ਅਜੇ 10 ਦਿਨ ਮੈਂ ਕਰਾ ਨਾ 10 ਦਿਨ ਲੈਣੇ ਆ ਦੇਖੋ ਜੀ ਇਦਾਂ ਦੀ ਮੈਂ ਹੀ ਨਹੀਂ ਵੇਖੀ ਗਾਈ ਨਾ ਮੈਂ ਭਾਜੀ ਹਾਂ ਬਿਲਕੁਲ ਸਹੀ ਗੱਲ ਇੱਧਰ ਆ ਜਾਓ ਜੀ ਇਹ ਸੰਦੀਪ ਜੀ ਇਹ ਵੀ ਦੂਜਾ ਸੂਆ ਹੀ ਮੈਂ ਦੂਜਾ ਸੂਆ ਹੈ ਜੀ ਇਹਨੂੰ 3 ਦਿਨ ਦੀ ਸੂਈ ਆ ਮੈਂ ਠੀਕ ਹੈ ਜੀ ਇਹ ਤਾਂ ਕੋਈ 10 ਕਿਲੋ ਕੱਚਾ ਦੁੱਧ ਹੈ ਅੱਛਾ ਜੀ ਹਾਂ ਠੀਕ ਹੈ ਜੀ ਤੇ ਇਹਨੇ 13 ਤੋਂ 14 ਲੀਟਰ ਵਧੀਆ ਦੁੱਧ ਕੱਢੀ ਠੀਕ ਹੈ ਜੀ ਤੇ ਜੇ ਮੌਸਮ ਬਦਲ ਗਿਆ ਹਾਂ ਜੀ ਤੇ 15 ਤੋਂ ਬਾਹਰ 15 ਬਾਹਰ ਤੇ ਨਹੀਂ ਤੇ 13 14 ਇਹ ਮੌਸਮ ਵਿੱਚ ਵੀ ਕੱਢ ਦੇ ਕਿਉਂਕਿ ਮੌਸਮ ਦੀ ਵਜ੍ਹਾ ਨਾਲ ਨਾ ਮੈਂ ਫਰਕ ਪੈ ਗਿਆ ਜੀ ਬਿਲਕੁਲ ਕਿਉਂਕਿ ਜਦੋਂ ਜਿੱਦਾਂ ਜਿੱਦਾਂ ਗਾਹਕ ਸਾਨੂੰ ਦੱਸਦਾ ਨਾ ਅਸੀਂ ਉਵੇਂ ਉਵੇਂ ਕਰਨ ਦੇ ਆ ਸਹੀ ਸਹੀ ਗੱਲ ਬਹੁਤ ਗਰਮੀ ਪਈ ਆ ਤੋਰੀ ਆ ਦੇਖੋ ਜੀ ਤੇ ਵੀ ਮੈਂ ਬਹੁਤ ਸੋਹਣੀ ਲੱਗ ਰਹੀ ਹੈ ਬੜਾ ਸਪੈਸ਼ਲ ਲੱਗ ਰਿਹਾ ਹੈ ਖਾਣ ਦੀ ਕੁਆਲਿਟੀ ਦੇਖੋ ਥੋੜਾ ਜਿਹਾ ਮੈਂ ਪਤਾ ਕਿਉਂ ਦੇਸ ਨੂੰ ਖਾਉਂਦੀਆਂ ਵਾ ਮੰਗੀਆਂ ਨੇ ਪੱਠੇ ਨਹੀਂ ਖਾਦੇ ਤੁਸੀਂ ਆਏ ਆ ਤੇ ਹਾਂ ਜੀ ਹਾਂ ਲਾਪੇ ਆਉਂਦੇ ਬਿਲਕੁਲ ਜੀ ਬਿਲਕੁਲ ਕੁਝ ਸਫਰ 13 14 ਘੰਟੇ ਕਰਕੇ ਆਵੇ ਨਾ ਡੰਗਰ ਹਾਂ ਜੀ ਔਖਾ ਹੋ ਜਾਂਦਾ ਜੀ ਤੇ ਉਦੋਂ ਫਿਰ ਤੁਹਾਨੂੰ ਪਤਾ ਜੀ ਫਿਰ ਔਖਾ ਹੋ ਜਾਂਦਾ ਹੈ
ਸਾਰੀਆਂ ਰਾਸਤਾਂ ਦੀਆਂ ਮਈਆਂ ਜੀ ਇਹ ਦੁੱਧ ਵਾਲੀਆਂ ਮਈਆਂ ਆਹ ਦੇਖੋ ਬਾਜੀ ਫਿਰ ਇਹਦੀ ਕੀਮਤ ਜੀ ਇਹਦੀ ਕੀਮਤ 92000 92000 ਰੁਪਏ ਠੀਕ ਹੈ 92000 ਦੇਖੋ ਕੀਮਤ ਹੈ ਜੀ ਇਹ ਦੇਖੋ ਥਾਲੇ ਇਹ ਕੱਚਾ ਇੱਕ ਧਾਰ ਇਦਾਂ ਦੀ ਹੋਊਗੀ ਫਿਰ ਕਿਤੇ ਤਿੰਨੇ ਮਹੀਆਂ ਇਦਾਂ ਦੀਆਂ ਵਾ ਠੀਕ ਹੈ ਜੀ ਬਹੁਤ ਹੀ ਸਪੈਸ਼ਲ ਧਾਰ ਹੈ ਨਾਲ ਤੇ ਦੇਖੋ ਇੱਥੋਂ ਜੀ ਆ ਮਹੀਆਂ ਬਾਈਆਂ ਦੇ ਕੋਲ ਬਹੁਤ ਚੰਗੇ ਜਿਹੇ ਮਹੀਆਂ ਜਿਆਦੇ ਚੰਗੀ ਆ ਆ ਦੇਖੋ ਕਦੇ ਗੱਲਾਂ ਹੀ ਮਕਾਈਆਂ ਨਾ ਝੋਟੀ ਆ ਦੇਖੋ ਜੀ ਇੱਕ ਵਾਰ ਥਾਲੇ ਦਾ ਫਿਰ ਚੈੱਕ ਕਰੋ ਆ ਦੇਖੋ ਆ ਦੇਖੋ ਜੀ ਇੱਕ ਮੰਗਾ ਦੇ चलो भाजी फिर नंबर बोल दो ते अपना पिंड वीर जी सरवण सिंह पिंड मेरा पड्डे हां जी ते नाम मेरा सरवण सिंह आ तहसील मेरी बटाला वा जिला मेरा गुरदास पिंड है सही जी हां जी हां जी हां जी ना ਤੁਹਾਨੂੰ ਮੇਰੇ ਵੀਰਾਂ ਨੂੰ ਪਹਿਲਾਂ ਹੀ ਪਤਾ ਵਾ ਨਾਮ ਮੇਰਾ ਸਰਵਣ ਵਾ ਹਾਂ ਜੀ ਤੇ ਪਿੰਡ ਪੱਡੇ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਤੇ ਫੋਨ ਨੰਬਰ 98721 16727 98721 16727 ਇਹ ਮੇਰਾ ਨੰਬਰ ਹੈਗਾ ਵਾ 24 ਘੰਟੇ ਜਦੋਂ ਮਰਜ਼ੀ ਮੇਰਾ ਵੀਰ ਫੋਨ ਕਰ ਸਕਦਾ ਇਹ ਨਹੀਂ ਕੋਈ ਰਾਤ ਦਿਨ ਵੇਖਣਾ ਹਾਂ ਜੀ ਹਾਂ ਤੁਹਾਡੀ ਸੇਵਾ ਵਾਸਤੇ ਹਾਜ਼ਰ ਆ ਜੋ ਤੁਹਾਡੀ ਸੇਵਾ ਹੀ ਕਰਨੀ ਆ ਤੇ ਫਿਰ ਟਾਈਮ ਬਿਲਕੁਲ ਗੱਲ ਤੇ ਵੀਰ ਜੀ ਫਿਰ ਮਤਲਬ ਨਹੀਂ ਟਾਈਮ ਨਹੀਂ ਨਹੀਂ ਬਿਲਕੁਲ ਸਹੀ ਮੈਨੂੰ ਆ ਟਾਈਮ ਨਾਲ ਫੋਨ ਕਰੋ ਨਾ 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 ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ ਸੇਵਾ 24 ਘੰਟੇ ਹਾਜ਼ਰ ਜਦੋਂ ਮਰਜ਼ੀ ਫੋਨ ਕਰੋ ਹਾਂ ਜੀ ਹਾਂ ਜੀ ਠੀਕ ਇਹੀ ਬੇਨਤੀ ਆ ਸਾਰਿਆਂ ਨੂੰ ਚਲੋ ਹੋਰ ਕੋਈ ਬਾਜੀ ਸਤਿ ਸ੍ਰੀ ਅਕਾਲ ਸਾਰਿਆਂ ਦੀ ਰਜਨਾ